ਏਅਰਪੋਰਟ ਤੋਂ ਰਿਸੀਵ ਕਰ ਲਿਆ ਆਪਾਂ ਬੱਚੇ? ਆਸਕ ਮਮਾ, ਆਸਕ ਮਮਾ, ਸ਼ੀ ਇਜ਼ ਗੋਇੰਗ ਟੂ ਪੁੱਟ ਸਮ ਥਿੰਗਸ ਇਨ ਦੈਟ। ਆ ਜਾ ਮਿਸਟਰ ਸਲੀਮ। ਤੂੰ ਕਰਾਂ ਤੂੰ ਕੀ ਕਰਦਾ, ਤੈਨੂੰ ਸ਼ਰਮ ਨਹੀਂ ਆਉਂਦੀ ਜਨਾਨੀਆਂ 'ਚ? ਹੈ ਮਖਣੋ, ਤੁਹਾਡਾ ਸਵਾਗਤ ਆ ਸਾਡੇ ਵਲੌਗ ਦੇ ਵਿੱਚ। ਤੇ ਗਰੂਮਿੰਗ ਤੋਂ ਬਿਨਾ ਹੀ ਹਜੇ ਬਾਬੇ ਇੰਨਾ ਚਮਕੀ ਜਾਂਦੇ ਆ। ਗਰੂਮਿੰਗ ਹੈ ਤੇ ਕੋਈ ਗੱਲ ਨਹੀਂ, ਦਾੜੀ ਦੁੜੀ ਕਟਾ ਲਾਂਗੇ। ਅੱਛਾ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਅੱਜ ਦਾ ਪ੍ਰੋਗਰਾਮ ਕੀ ਆ। ਵਲੌਗ ਆਪਣਾ ਸਟਾਰਟ ਹੋਣ ਲੱਗਿਆ ਅਸੀਂ ਚੱਲ ਪ੍ਰੋਗਰਾਮ ਕੀ ਆ। ਹਾਂ, ਸਾਡੀ ਬੈਚਲਰ ਲਾਈਫ ਖਤਮ ਹੋ ਜਾ ਰਹੀ ਅੱਜ। ਯਾ ਸੈਡ, ਸਾਡੀ ਬੈਚਲਰ ਜਿਹੜੀ ਲਾਈਫ ਹੈਗਾ ਬਾਬੇ ਉਹ ਅੱਜ ਹੋਣੀ ਖਤਮ, ਕਿਉਂਕਿ ਬੱਚੇ ਆ ਗਏ ਬੈਕ ਟੂ ਸਕੂਲ, ਬੈਕ ਟੂ ਹੋਮ ਹੋ ਗਿਆ ਉਹਨਾਂ ਦਾ, ਦੁਬਈ ਹੋ ਗਿਆ। ਅਸੀਂ ਚੱਲੇ ਹਾਂ ਉਹਨਾਂ ਨੂੰ ਏਅਰਪੋਰਟ 'ਤੇ ਲੈਣ। ਚਲੋ ਮਿਲਦੇ ਹਾਂ ਫਿਰ, ਨਾਲੇ ਤੁਹਾਨੂੰ ਗੇੜੀ ਸ਼ੇੜੀ ਕਢਾਉਂਦੇ ਹਾਂ। ਚੰਗਾ, ਏਅਰਪੋਰਟ ਦਿਖਾ, ਏਅਰਪੋਰਟ ਦਿਖਾ ਦਿੰਦੇ ਹਾਂ ਤੁਹਾਨੂੰ ਦੁਬਈ ਦਾ। ਫਿਰ ਆ ਜਾਓ, ਫਿਰ ਦੇਖੀਏ। ਬਬਾਸ, ਕਿਹੜੀ ਲੈ ਕੇ ਜਾਣੀ ਹੈ? ਆਹ ਲੈ ਚੱਲਦੇ ਹਾਂ। ਹੈਂ, ਇਹ 'ਚ ਆ ਜਾਣਗੇ ਬੈਗ? ਤਿੰਨ ਚਾਰ ਬੈਗ ਆ, ਦੋ ਵੱਡੇ ਆਣਗੇ ਮਗਰ। ਚੱਲ ਫਿਰ, ਚਲੋ ਵੀ ਮਖਣੋ। ਅਤੇ ਇਦੂ ਬਾਅਦ ਪੈਣੇ ਸਾਡੇ ਚਾਲੇ, ਗੱਡੀਆਂ ਚੱਕ ਲੈਣੀਆਂ, ਗੱਡੀ ਇੱਕ ਹੀ ਲੈ ਕੇ ਆਉਣੀ ਆ ਪਾ ਵਾਲੀ, ਜਿਹ 'ਚ ਬੈਗ ਬੁਗ ਆ ਜਾਣਗੇ। ਉਹਦੇ 'ਚ ਤਾਂ ਨਹੀਂ ਆਉਣੇ, ਉਹਦੀ ਡਿੱਗੀ ਛੋਟੀ। ਚਲੋ ਫਿਰ ਬਬਾਸ, ਕਿੱਧਰ ਨੂੰ? ਟ੍ਰੈਫਿਕ 'ਤੇ ਟ੍ਰੈਫਿਕ, ਗੱਡੀ 'ਤੇ ਗੱਡੀ ਚੜ੍ਹੀ ਪਈ ਆ ਓਏ। ਤੂੰ ਕੀ ਕਰਦਾ, ਤੈਨੂੰ ਸ਼ਰਮ ਨੀ ਆਉਂਦੀ ਜਨਾਨੀਆਂ 'ਚ? ਹੈ, ਚਲੋ ਬਈ ਹੁਣ ਸਿੱਧਾ ਏਅਰਪੋਰਟ ਦੀ ਪਾਰਕਿੰਗ 'ਚ ਮਿਲਦੇ ਆ ਬਾਬੇ। ਤਗੜੇ ਲਾ, ਮਤਲਬ ਪਿਓ ਦੀ ਲਾ ਦਾ, ਉਹਨੂੰ ਸਾਡੀ ਕੀ ਜ਼ਰੂਰਤ ਸੀ ਉਹ ਟਾਈਮਾਂ ਦੇ? ਖਿੱਚ ਕੇ ਰੱਖ ਜੱਟਾ ਧੁੰਨ ਕੇ। ਮੋਲ ਦਿਖਾ ਦਈਏ, ਇਹ ਟਰਮੀਨਲ 2 ਨੂੰ ਜਾਂਦਾ ਹੋਇਆ ਰਾਸਤਾ ਤੇ ਸੂਰਜ ਛਿਪਣ ਲੱਗਿਆ ਹੋਇਆ, ਸੂਰਜ ਦੀ ਤਾਕਤ, ਸੂਰਜ ਦਾ ਜ਼ੋਰ ਖਤਮ ਹੁੰਦਾ ਹੋਇਆ। ਕਹਿੰਦਾ ਸਵੇਰੇ ਆਉਂ ਪੂਰੇ ਜ਼ੋਰ ਨਾਲ, ਹੁਣ ਚੰਦ ਚੜੂਗਾ, ਚੰਦ ਚੰਦ ਵੀ ਆਦੀ ਤਾਕਤ ਦਿਖਾਊਗਾ। ਹਾਂ, ਇਹ ਜਾਂਦਾ ਰਾਹ ਆਪਣਾ ਟਰਮੀਨਲ 2 ਨੂੰ, ਸਮਝ ਗਿਆ? ਗੱਲ ਸੁਣਾ ਥੋੜੇ ਵਧੀਆ ਹੀ ਕੋਈ ਬਈ। ਆਹ ਦੇਖ ਲਓ ਬਾਈ, ਆਪਾਂ ਤੁਹਾਨੂੰ ਅੱਜ ਦੁਬਈ ਦਿਖਾਉਣ ਲੱਗੇ ਹਾਂ, ਅਤੇ ਦੁਬਈ ਦੇਖ ਲਓ ਆਪਣੇ ਸਾਰੇ ਯਾਰ ਮਿੱਤਰ ਜਿੰਨੇ ਵੀ ਹੈਗੇ, ਜਿੰਨੇ ਕੁ ਵੀ ਆਪਾਂ ਥੋੜ੍ਹਾ, ਵੈਸੇ ਆਪਣਾ ਯੂਟਿਊਬ ਚੈਨਲ ਸਲੋ ਕਰ ਲਿਆ ਹੈ ਨਾ ਸਲੀਮ, ਬਿਜ਼ੀ ਵਾਲੇ ਸੀ, ਬਿਜ਼ੀ ਵਾਲਾ ਆ ਗਿਆ ਨਾ ਆਪਾਂ ਕੰਮ, ਕੰਮ ਕਾਰ ਵੀ ਦੇਖਣੇ ਆ, ਸਦਾ ਹੀ ਇਹਨਾਂ 'ਤੇ ਨਹੀਂ ਲੱਗਦੀਆਂ ਕਹਾਣੀਆਂ। ਚਲੋ ਵੀ ਹੁਣ ਸਿੱਧਾ ਹੀ ਆਪਾਂ ਏਅਰਪੋਰਟ ਦੀ ਪਾਰਕਿੰਗ 'ਚ ਤੁਹਾਨੂੰ ਮਿਲਦੇ ਹਾਂ। ਟਰਮੀਨਲ 2 ਦਾ ਬੋਰਡ ਲੰਘ ਗਿਆ, ਮੈਂ ਦਿਖਾਉਣਾ ਚਾਹੁੰਦਾ ਜੀ ਤੁਹਾਨੂੰ ਉਹ ਕਿੰਨਾ ਸੋਹਣਾ ਮਾਹੌਲ ਆ, ਅੱਗੇ ਸੂਰਜ ਨੇ ਧੱਕ ਪਾਈ ਆ, ਸੋਹਣਾ ਜਿਹਾ ਮਾਹੌਲ ਬਣਾਇਆ ਹੋਇਆ, ਠੰਡਾ ਠੰਡਾ। ਕਿਉਂ ਸਲੀਮੇ ਬਾਈ, ਆਈ ਤਾਂ ਮੋ ਠੰਡਾ ਤਾਂ ਤੇਰੇ ਏਸੀ ਨੇ ਬਣਾਇਆ, ਬਾਹਰ ਤਾਂ ਉਨੀ ਗਰਮੀ ਆ, ਜਾਂਦਾ ਜਾਂਦਾ ਵੀ ਸੇਕ ਮਾਰਦਾ ਉਹ ਇੱਧੀ ਮੁੜ ਜਾਓ ਤੁਸੀਂ। ਹੁਣ ਤਾਂ ਲੋਕ ਔਰਤਾਂ ਸੂਰਜ 'ਤੇ ਜਾਣ ਲੱਗ ਗਈਆਂ,
ਸੁਣੀ ਆ ਇੰਟਰਵਿਊ ਇੰਟਰਵਿਊ ਸੁਣੀ ਆ ਆ ਵੀ ਆ ਗਿਆ ਆਪਾਂ ਕਮੇਡੀ ਕੀਤੀ ਆ ਪਤਾ ਨਹੀਂ ਸੀਰੀਅਸ ਨਹੀਂ ਕਹਿ ਰਹੀ ਬਈ ਉਹਨੇ ਫਿਰ ਸੋਚਣਾ ਵੀ ਮੈਂ ਲੱਗ ਹੀ ਕਰਾਂ ਕੁਝ ਦੁਨੀਆ ਤੋਂ ਆਪਾਂ ਜਾਣਾ ਅਰਾਈਵਲ ਚ ਆ ਲੋ ਵੀ ਇੱਥੇ ਆਪਾਂ ਅਰਾਈਵਲ ਦੇ ਵਿੱਚ ਆ ਗਏ ਆ ਕਿਆ ਬਾਤ ਹੈ ਕਿਆ ਬਾਤ ਹੈ ਸਿੱਧਮ ਸਿੱਧਾ ਸਿੱਧੀਆਂ ਉਹ ਆ ਗਿਆ ਸਾਹਮਣੇ 에어ਪੋਰਟ ਸਾਹਮਣੇ ਉਹ ਦੇਖਦਾ ਤੁਹਾਨੂੰ ਇਹ ਟਰਮੀਨਲ 2 ਆ ਦੇਖਦਾ ਤੁਹਾਨੂੰ ਟਰਮੀਨਲ 2 ਏ ਉਹ ਦੇ T2 T2 DXB T2 T2 ਬਾਣੀਆ ਅੰਡੇ ਮੁੱਲਾਪੁਰ ਦਾ T2 ਬਾਣੀਆ ਫੇਮਸ ਬਹੁਤ T2 ਬਾਣੀਆ ਹੱਤ ਕਰਾਉਂਦਾ ਹੁੰਦਾ ਜਦੋਂ ਚੱਲ ਚੱਲ ਜੱਟਾ ਖਿੱਚ ਦੇ ਅੱਛਾ ਵੀ ਉਹ ਲਾਲ ਹੋ ਗਏ ਲਾਲ ਟੈਕਸੀ ਬੰਦੇ ਚਲਾਉਂਦੇ ਜਿਹੜੀ ਪਿੰਕ ਛੱਤ ਹੁੰਦੀ ਆ ਇਹ ਲੇਡੀ ਚਲਾਉਂਦੀ ਆ ਕੋਈ ਬੰਦਾ ਨੀ ਗਾ ਪੈਸੇ ਪੂਸੇ ਕੱਟਣ ਵਾਲਾ ਆਪ ਹੀ ਕਟੋ ਉਹ ਤਾਂ ਚਲ ਬਹੁਤ ਪੁਰਾਣੀ ਗੱਲ ਹੋ ਗਈ ਨਾ ਉਹ ਤਾਂ ਪੁਰਾਣੀ ਹੋ ਗਈ ਮੈਂ ਤਾਂ ਐਵੇਂ ਗੱਲ ਦੱਸਣ ਨੂੰ ਕਰਦੇ ਕੋਈ ਉਹ ਨੌਲੇਜ ਇਨਫੋਰਮੇਸ਼ਨ ਦੇਣ ਨੂੰ ਕਰਦਾ ਸੀ ਇਹ ਵੀ ਇੱਥੇ ਕੋਈ ਪਾਰਕਾਂ ਦੇ ਵਿੱਚ ਝੰਡੇ ਲੈ ਕੇ ਖੜਾ ਨਹੀਂ ਵੀ ਇੱਧਰ ਗੱਡੀ ਲਾ ਦੇ ਜਾਂ ਇੱਧਰ ਇਨਕਮ ਟੈਕਸ ਕਟਾ ਲਾ ਪਰਚੀ ਕਟਾ ਲਾ ਮਸ਼ੀਨ ਫਲੈਟਾਂ ਲੈਂਡ ਹੋਈਆਂ ਹੋਣੀਆਂ ਤਾਂ ਇੰਨਾ ਰਸ਼ ਆ ਹਾਂ ਇੱਧਰ ਗੱਡੀ ਵਸਾਈ ਆ ਪਤਾ ਨਹੀਂ ਯਾਰ ਇਹ ਤਾਂ ਆਸੇ ਪਾਸੇ ਟੈਕਸੀਆਂ ਦੇ ਦਿੰਦੀਆਂ ਸਾਰਾ ਰਾਹ ਅਸੀਂ 2 ਮਿੰਟ 'ਚ ਕਵਰ ਕਰ ਲਿਆ ਨਜ਼ਰ ਹੀ ਲੱਗ ਗਈ ਤਾਂ ਮਤਲਬ 10 ਮਿੰਟ ਕਹਿੰਦੇ ਕਹਿੰਦੇ ਹੁਣ ਅੱਧਾ ਘੰਟਾ ਇੱਥੇ ਲੱਗੂ ਹਨਾ ਬਿਲਕੁਲ 에어ਪੋਰਟ ਦੀ ਯਾਰ 에어ਪੋਰਟ 'ਚ ਹਾਂ ਉਹਦੀ 에어ਪੋਰਟ ਦੇ ਅਸੀਂ ਪਾਰਕਿੰਗ 'ਚ ਆ ਗਏ ਤੇ ਪਾਰਕਿੰਗ 'ਚ ਆ ਕੇ ਪਤਾ ਪਾਰਕਿੰਗ 'ਚ ਆ ਕੇ ਪਤਾ ਨਹੀਂ ਕੀ ਕਹਾਣੀ ਪਈ ਉਹ ਦੇਖੋ ਜਾਂਦੀਆਂ ਟੈਕਸੀਆਂ ਠੀਕ ਆ ਟੈਕਸੀਆਂ ਨੇ ਹੜਾ ਤੱਕ ਹਾਂ ਉੱਥੋਂ ਇੱਕ ਇੱਕ ਨਿਕਲੂਗੀ ਜੋ ਜੋ ਜਿਵੇਂ ਵੀ ਆ ਫੇਰ ਜਾ ਕੇ ਗੱਲ ਬਣੂਗੀ ਉਹ ਘੁੰਮ ਕੇ ਉਹ ਜਾਂਦੀਆਂ ਟੈਕਸੀਆਂ ਹਾਂ ਉਹਨਾਂ ਨੂੰ ਅੱਗੇ ਕਸਟਮ ਮਿਲਣਗੇ ਤਾਂ ਹੌਲੀ ਹੌਲੀ ਤੋਂ ਜਾਂਦੀਆਂ ਟੈਕਸੀਆਂ ਉਹ ਜਾਂਦੀਆਂ ਨਹੀਂ ਆ ਹਾਂ ਉਹ ਦੇਖੋ ਤੇ ਫਲਾਈਟ ਨਿਕਲੀ ਬਾਹਰ ਉੱਥੋਂ ਸਿੱਧਾ ਰਾਉਂਡ ਮਾਰ ਮਾਰ ਕੇ ਇੱਥੇ ਤੱਕ ਜਾਮ ਲੱਗਿਆ ਇੱਥੇ ਅਸੀਂ ਫਸੇ ਆ ਗੇਮ ਸਾਰੀ 10 ਮਿੰਟ ਦੀ ਰਹਿ ਗਈ ਆ ਬਸ ਉਧਰੋਂ ਜਹਾਜ਼ ਵੀ ਉਤਰ ਗਿਆ ਥੱਲੇ ਚੱਲ ਹੈਗੇ 20 ਮਿੰਟ ਬੱਚੀ ਆਪਣੀ ਚਲੋ ਠੀਕ ਆ ਤੱਕ ਲੱਗ ਜਾਣੀਆਂ ਤੇ ਕਾਫੀ ਪਿਆਰੀ ਆਪਾਂ ਨੂੰ ਚੱਲ ਠੀਕ ਆ ਲਓ ਵੀ ਮਿੱਤਰੋ ਹੁਣ ਤੁਹਾਨੂੰ ਗੱਡੀ ਦੇ ਬਾਹਰ ਨਿਕਲ ਕੇ ਨਜ਼ਾਰਾ ਦਿਖਾਵਾਂਗੇ ਉਹ ਜਾਂਦਾ ਜਹਾਜ਼ ਉੱਡਿਆ ਕੰਸਟਰਕਸ਼ਨ ਚੱਲਦੀ ਸਾਰੀ ਠੀਕ ਆ ਤੇ ਆਪਾਂ ਆ ਗਏ ਆ ਪਾਰਕਿੰਗ ਦੇ ਵਿੱਚ ਇੱਥੇ ਲਾ ਲੈਂਦੇ ਆਪਾਂ ਗੱਡੀ ਪਾਰਕ ਡੋਰ ਕਿੱਥੋਂ ਡੋਰ ਅੱਗੇ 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 ਉੱਥੇ ਦੀ ਲਾਵਾਂਗੇ ਉੱਥੇ ਉੱਥੇ ਬਣਨਾ ਉਹ ਦੇਖੋ ਮਾਹੌਲ ਇੱਥੇ ਲਾ ਦਈਏ ਹਾਂ ਲਾ ਦੇ ਉਹ ਦੇ ਉਧਰ ਆਉਂਦੇ ਉਹ ਦੇ ਉਹ ਸਿੱਧਾ ਉਹ ਵਾਲੇ ਤੋਂ ਆ ਵੀ ਆ ਬਾਈ ਆ ਦੇਖ ਆ ਵੀ ਗੇਟ ਵੀ ਇੱਕ ਉੱਥੇ ਲਾਵਾਂਗੇ ਬਾਈ ਠੀਕ ਆ ਠੀਕ ਆ ਉਧਰੋਂ ਆਉਣਾ ਉਹਨਾਂ ਨੇ ਮੈਨੂੰ ਪਤਾ ਤੂੰ ਆਉਂਦਾ ਜਾਂਦਾ ਨਹੀਂ ਨਾ ਹੈ ਮਤਲਬ ਕੀ ਆ ਤੇਰਾ ਓਏ ਆਹੋ ਮੈਂ ਆਉਣਾ ਜਾਂਦਾ ਰਹਿਣਾ ਤੈਨੂੰ ਪਤਾ ਨਹੀਂ ਅਜੇ ਆ ਮੇਨ ਗੇਟ ਆ ਬਾਬੇ ਇੱਥੋਂ ਨਿਕਲਣਗੇ ਲੋਕੀ ਇੱਥੇ ਲਾ ਦਿੰਦੇ ਆ ਹਾਂ ਜੇ ਹੋਰ ਅੱਗੇ ਵੀ ਲੱਗਦਾ ਆ ਰੇ ਇੱਥੋਂ ਕ੍ਰਾਸ ਕਰਨਾ ਜਾਣਾ ਤਰ ਆ ਮੇਨ ਆ ਨਾ ਇੱਥੇ ਲਾ ਦਈਏ ਹਾਂ ਲਾ ਦੇ ਪੈਡਿਸਟ੍ਰੀਅਨ ਹੋ ਵੀ ਮਿੱਤਰੋ ਬਾਹਰ ਆਪਾਂ ਆ ਗਏ ਆ ਆਜਾ ਮਿਸਟਰ ਸਲੀਮ ਹਾਂ ਜਮਾਤਾ ਸ਼ੁਕਰਾਨ ਲਓ ਵੀ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਾਂ ਅਰਾਈਵਲ ਵਾਲੇ ਪਾਸੇ ਚੱਲ ਚੱਲ ਹੋ ਗਿਆ ਜਾ ਅਰੇ ਟਾਈਮ ਪਿਆ ਐ ਭੱਜਿਆ ਨੇ ਆਉਣਾ ਉਹਨਾਂ ਨੇ ਲੱਗਦਾ ਲੱਗੂਗਾ 15-20 ਮਿੰਟ ਉਹਨਾਂ ਨੂੰ 20 ਮਿੰਟ ਲੱਗ ਜਾਣੇ ਤੂੰ ਕਾਫੀ ਮਸ਼ੀਨ ਦੇ ਉੱਥੇ ਕਿਉਂ ਸਲੀਮ
ਘੰਟੇ ਦਾ ਮੱਥਾ ਮਾਰੀ ਜਾਂਦੀ ਫਿਰ ਮੈਂ ਖੁਦ ਮੈਂ ਆਪਦਾ ਦਿਮਾਗ ਲੜਾਇਆ ਆਏ ਨੀ ਮੁੜਦਾ ਬਾਈ ਮੇਰਾ ਤਾਂ ਹੱਥ ਮੁੜ ਗਿਆ ਤੂੰ ਪਤਾ ਨੀ ਕਿਵੇਂ ਮੋੜ ਲੈਣਾ ਦੁਬਾਰਾ ਕਰਨਾ ਪੈਣਾ ਸਟਾਰਟ ਕਰ ਇੱਥੇ ਸ਼ੋਅ ਕਰਦਾ ਸੀ 57 ਦਰਾਮ ਕ੍ਰੈਡਿਟ ਅਸੀਂ ਤਾਂ ਪਾਇਆ ਅਸੀਂ ਤਾਂ 5 ਹੀ ਪਾਏ ਸੀ ਜੇ ਆ ਗਏ ਤਾਂ ਮਾਲੂਮ ਆ ਕਿ ਕੋਈ ਕਾਰਡ ਕੂਡ ਮਾਰ ਗਿਆ ਹੋਣਾ ਕੱਢ ਬਈ ਨਹੀਂ ਨਹੀਂ ਹਰੇ ਹੱਥ ਦੇ ਨਾ ਪਵਾ ਲਈ ਹੋਰੇ ਸਾਨੂੰ ਬੰਦਾ ਮੈਨੂੰ ਕੱਢਣਾ ਲਾਉਂਦਾ ਚੱਕ ਪੈਸੇ ਚੇਂਜ ਤਾਂ ਦਿੱਤਾ ਨੀ ਉਹਨੇ ਫਿਰ 57 ਦਰਾਮ ਤੈਨੂੰ ਝੂਠ ਬੋਲਿਆ ਚੱਲ ਆਇਆ ਫਿਰ ਬਹਿ ਕੇ ਹੁਣ ਪੀਏ ਨਾਲੇ ਬੱਚਿਆਂ ਦੀ ਵੇਟ ਕਰੀਏ ਠੀਕ ਆ ਬਾਈ ਲੈਣੇ ਭਾਬੀ ਲਈ ਜਾਣੇ ਲਈ ਜਾਂਦਾ ਦਾਦਾ ਬੰਦੇ ਦੀ ਮੈਨੂੰ ਕਹੀ ਜਾਂਦਾ ਨਾ ਆਪਾਂ ਫੁੱਲ ਲੈ ਲੈਂਦੇ ਹਾਂ ਬੁੱਕੇ ਬੁੱਕੇ ਜਿਹੜੇ ਹੁੰਦੇ ਆ ਬੁੱਕੇ ਅਤੇ ਸਾਈਡ 'ਤੇ ਆ ਜਾ ਕਹਿੰਦਾ ਆਹੂ ਲਈ ਲੈ ਲੈਂਦੇ ਆਹੂ ਲਈ ਲੈਣੇ ਭਾਬੀ ਲਈ ਆ ਕਹੀ ਆਪੂ ਜਾਂਦਾ ਓਏ ਹੁਣ ਬਣਨਾ ਵੀ ਐਵੇਂ ਮਾਰੀ ਜਾਂਦਾ ਜਵਾਕ ਲਈ ਲੈਣੇ ਇਹ ਬਹੁਤ ਕੁਛ ਕਰਦਾ ਇੱਦਾਂ ਕੁਛ ਠੀਕ ਹੈ ਯਾਰ ਇਹਨਾਂ ਨਾ ਇਹਨੂੰ ਪਤਾ ਨਹੀਂ ਲੱਗਦਾ ਬਹੁਤ ਉੱਚੀ ਕੀ ਕਹਿੰਦਾ ਜੁੰਮੇ ਵਾਲੇ ਦਿਨ ਨਹੀਂ ਨਹੀਂ ਇਹ ਗੱਲਾਂ ਦੱਸਣਾ ਮੇਰੀ ਬਹੁਤ ਵੱਡੇ ਬੰਦੇ ਨੇ ਕਿਹਾ ਪੋਡਕਾਸਟ ਕਰਨੀ ਆ ਤੇਰੀ ਪੋਡਕਾਸਟ ਦੱਸਾਂਗੇ ਸੁਣਾ ਦੇ ਕਿੱਸਾ ਤੂੰ ਇੱਥੇ ਹੀ ਖੜਾ ਦੇਣਾ ਮੈਨੂੰ ਕਿੱਸਾ ਆਹੋ ਫਲਾਈਟ ਕਿਵੇਂ ਰਹੀ ਵਧੀਆ ਸੀ ਜ਼ੱਕ ਹੋ ਦੇ ਹੋ ਉਹਨੂੰ ਯਾਦ ਹੀ ਨਹੀਂ ਯਾਰ ਬੈਗ ਵਾਲਾ ਭਰ ਪਾਇਆ ਆਸਕ ਮਮਾ ਆਸਕ ਮਮਾ ਸ਼ੀ ਇਜ਼ ਵਾਂਟ ਟੂ ਪੁੱਟ ਸਮ ਥਿੰਗਸ ਇਨ ਦੈਟ ਜ਼ਾਕੀ ਜ਼ਾਕੂ ਕਿਵੇਂ ਰਹੀ ਫਲਾਈਟ ਬੇਟਾ ਤੇਰੀ ਵਧੀਆ ਰਹੀ ਓਏ ਜ਼ਾਕੂ ਹਾਂ ਹੁਣ ਦੱਸ ਮੈਨੂੰ ਲਾਇਨ ਬੜੀ ਸੀ ਵੀ ਪਰ ਮੈਂ ਆਈਜ਼ਾ ਆਈਜ਼ਾ ਕਿਵੇਂ ਜ਼ਾਕੂ ਭਈਆ ਯਾਰ ਤੂੰ ਤਾਂ ਹੀਰੋ ਬਣ ਗਿਆ ਜ਼ਾਕੀ ਸ਼ਰਾਰਤੀ ਸ਼ਰਾਰਤੀ ਯਾਰ ਜਮਾ ਹੀ ਸ਼ਰਾਰਤੀ ਪੂਰੀ ਸ਼ਰਾਰਤੀ ਪੂਰੀ ਸ਼ਰਾਰਤੀ ਯਾ ਅੱਛਾ ਹਾਂ ਤੇ ਕੀ ਧਿਆਨ ਨਾਲ ਬੇਟਾ ਆ ਜਾ ਕਿ ਉਰੇ ਗੱਡੀ ਹਾਲਤੀ ਮੈਂ ਲੈ ਕੇ ਆਪਾਂ ਜਾ ਕੀ ਡੈਡਾ ਚਾਚੂ ਨਾਲ
ਲਓ ਵੀ ਮਿੱਤਰੋ ਜਵਾਕ ਆਪਾਂ ਰਿਸੀਵ ਕਰ ਲਿਆ। ਕਿਉਂ ਜਾਕੀ ਅਸੀਂ ਕੱਚੇ ਹਾਂ? ਚੱਲ ਠੀਕ ਆ, ਜਾਕੀ ਆ ਗਿਆ ਆਪਣੇ ਕੋਲ ਹਨਾ, ਨਾਲੇ ਤੁਸੀਂ ਅੰਕਲ ਜੀ ਆ ਗਏ ਤੇ ਰਿਸੀਵ ਕਰ। ਅੰਕਲ ਜੀ ਕੀ ਕਰੇ ਅੰਕਲ ਜੀ? ਅੰਕਲ ਨੇ ਅੰਗੀ ਤੇ ਆਪਣੀ ਏਅਰਪੋਰਟ ਤੋਂ ਰਿਸੀਵ ਕਰ ਲਿਆ ਆਪਾਂ ਬੱਚੇ, ਤੇ ਹੁਣ ਆਪਾਂ ਗੱਡੀ ਸਮਾਨ ਰੱਖ ਕੇ ਚੱਲਦੇ ਆ ਘਰ ਨੂੰ, ਤੇ ਕੁਝ ਖਾਣੇ ਪੀਣੇ ਵੀ ਵਧੀਆ ਤਰੀਕੇ ਨਾਲ, ਕਿਉਂ ਵੀ ਹੁਣ ਆਪਾਂ ਇੰਜੋਏ ਕਰਾਂਗੇ ਹਨਾ। ਨਾਲੇ ਆਂਟੀ ਆਪਣਾ ਬਲੌਗ ਬਣਾ ਰਹੀ ਹੈ। ਮੰਮਾ ਤੇਰੀ ਲੈ ਵੀ ਛੋਟੇ ਕੀ ਕਹਾਣੀ ਪੈਂਦੀ ਆ ਹੁਣ ਦੱਸ। ਕਹਾਣੀ ਪੈ ਗਈ ਜਵਾਕ ਕਰ ਲਏ ਰਿਸੀਵ, ਮੱਖਣੋ ਗ੍ਰੀਨ ਲਾਈਟ ਹੋ ਗਈ, ਸ਼ੁਭ ਸ਼ੁਭ। ਚਲੋ ਜੀ, ਗ੍ਰੀਨ ਲਾਈਟ ਨਿਸ਼ਾਨੀ ਹੁੰਦੀ ਆ ਅੱਗੇ ਵਧਣ ਦੀ। ਚਲੋ ਜੀ ਮਿਲਦੇ ਆ ਫਿਰ ਹੁਣ ਤੁਹਾਨੂੰ ਘਰੇ ਜਾ ਕੇ, ਆਪਾਂ ਉੱਥੇ ਵਲੌਗ ਦਾ ਫਿਰ ਕਰਦੇ ਆ ਐਂਡ। ਇਹੀ ਅੱਜ ਦਾ ਵਲੌਗ ਸੀ ਆਪਣਾ, ਤੇ ਇਹਨੂੰ ਪਿਆਰ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿੰਨੇ ਕਿ ਵੀ ਤੁਸੀਂ ਲਾਈਕ ਕਰੋਗੇ, ਜਿੰਨੇ ਕਿ ਵੀ ਤੁਸੀਂ ਵਿਊ ਕਰੋਗੇ, ਤਹਿ ਦਿਲੋਂ ਸਾਡੇ ਵੱਲੋਂ ਤੁਹਾਨੂੰ ਸ਼ੁਕਰੀਆ ਸ਼ੁਕਰੀਆ ਬਾਬਾ।